बिस्मिल्लाहिर्रहमानिर्रहीम। सज्जनों मित्रों तवेदियो अस्सलाम वालेकुम। दोस्तों साड़ी आज दी बैठक दे प्रौने ने बाबा जी मंजूर अहमद। बाबा जी मंजूर अहमद दा मौजूदा पिंड सदवाल तहसील जफरवाल जिला नारवाल है, जदों के सबका पिंड मौजा तजवाल तहसील सांबा जिला जम्मू से। आओ फिर बाबा जी मिलिए ते बाबा जी नाल पुरानी यादां सांझियां करिए ते बाबा जी को पुरानी गल्लां बातां पुछिए। आओ मिलिए बाबा जी। अस्सलाम वालेकुम बुजुर्ग, की हाल? सलाम वाला, ठीक ठाक? ठीक। और सेहत दी सुनाओ? अल्लाह दा करम। थोड़ी जी उच्ची आवाज करिए। ठीक ठाक सेहत में। बुजुर्गो अपना की नाम? भला मेरा नाम मंजूर है। मंजूर है। वाल साहब दा की नाम है? सरदार खान। कोई दादा जी का पता? दादा जी नाँ ही बुद्धू। अच्छा, तो अगे कोई पता जान नहीं पता? परदादे का नाँ ही फोगू। अच्छा जी, और अगे? बस अच्छा, ठीक है। अपनी उम्र कि हो गई इस टाइम? हूँ मेरी हो गया 85 साल। 85 साल, माशाल्लाह। वो तुम यह दसो हूँ क्या जो अं पिंड बैठे हैं यदा की नाँ पता? सदवाल। सदवाल, तो ये आले दुआले कि पिंड ने भला? ये पहाड़ वाले बड़ी है, लहंदे वाले तो उपिया। ठीक है, ठीक है। तो इधर दखन चढ़ते बठानिया। ठीक है। तो इधर बड़े चढ़ते खास दुध में। ठीक है। अच्छा, हूँ सानू यह दसो कि यह पिंड की तहसील केड़ी है? ये तहसील पहले तो शकरगढ़ सी। अच्छा जी, हूँ जफरवाल। ठीक है। तो जिला? पर जिला पहले सियालकोट सी, हूँ नारवाल। ठीक है, ठीक है। अच्छा, हूँ सानू यह दसो कि तुम इतों के मुकामी रहने वाले हो या रियासती हो? अस रियासती हाँ। रियासत अपने पिंड का की नाम है? साडा पिंड बाडर के नज़दीक है, ना चजवाल। चजवाल, ठीक है। उसकी तहसील केड़ी होंगी रही? उसकी तहसील जिला जम्मू सी, तो तहसील सांबा। सांबा, तो डाकखाना? डाकखाना रामगढ़ खेड़ी। तो थाना भी मेरा रामगढ़? थाना भी रामगढ़। थाना भी रामगढ़, ठीक है, ठीक। तो वो जो थोड़ा पिंड ही, वह किड्डा बड़ा है? पिंड साडा तकरीबन 70-80 घर है। 70-80 घर? तो उस वक्त जिसल तुम आए हो लंबड़दार के है? वह लंबड़दार हाशमली। हाशम? हाशमली, ठीक है। तो जयालदार? जयालदार साढ़े ही परे पिंड ही चक बबला। चक आए तुम? हाँ। करीम होरी? करीम होरी, ठीक है, ठीक। हाँ, रिश्तेदार ही ना अपने? अच्छा, ठीक है, ठीक। तो वो जो पिंड ही उदे बिच कोई खूह शू भी है उस टाइम? पिंड एक खूह सी उदे मस्जिद की दखण वाले पास। अच्छा जी, पिंड खास दखण? ठीक है। तो खास दखनी नाल कब्रां सन? ठीक है। कब्रस्तान? ठीक है। तो उदे नाल ही खूह सी? ठीक है। एक खूह सी पिंडों पहाड़? अच्छा जी, खास पहाड़। ठीक है, ठीक। दो खूह है? ठीक है, ठीक। और एक बाग सी बाबे लखू का, बाबा बाग से अंबा का, बड़े बड़े जो और किस्म के बूटे हैं। ठीक। वो खूह बगदा सी? ठीक है। हाँ, तो मतलब जिस तरह खूह की हल होंगी है बाद फलाने का खूह, लंबड़ा का खूह है, फलाने का खूह, उसे को हल शल है? नहीं, ये कोई नहीं, सिर्फ महाले के हिसाब से। हाँ, फलाने महाले का मस्जिद का खूह है, मस्जिद खूह पानी लिया। ठीक है, ठीक है। हाँ, तो उतने कितनी मस्जिद हैं? मस्जिद एक ही? एक मस्जिद? एक ही। पक्की ही? कच्ची? पक्की। पक्की। हाँ, तो जिस टाइम तुम आए उसे माँ मस्जिद कि उस टाइम? वो माँ सारी के सईद ही। अच्छा, शरीफ शाह। अच्छा, वो उस पिंड चजवाल लगे। ठीक है, ठीक। हाँ, ठीक। तो उठे स्कूल भी आए कोई? स्कूल कोई नहीं। स्कूल कोई नहीं? नहीं। तो बच्चे पढ़ने पुण वास्ते कितने जाते हैं कोई? बच्चे उदो पढ़ते घट हैं, जो जाते हैं पढ़ने। अच्छा, और रामगढ़ जाते? रामगढ़। हाँ, मतलब रामगढ़ हो गया या नंगा हो गया? फिर यही नंगे भी आए प्राइमरी स्कूल, रामगढ़ भी ज्यादा रामगढ़। यानी ए हम थोड़े नजदीक स्कूल? हाँ जी, जिधर पढ़ते हैं। और रामगढ़ बाबा जी तो साढ़े को तकरीबन 3-4 किलोमीटर। ठीक है, ठीक। तो अपने पिंड उठे को तलाश ला भी आए? तलाब भी आए? ऐसी तलाब? तलाब ऐसी, वो तलाब नहीं थी नहाने वाला, नहीं पानी पीने। अच्छा, सिर्फ साढ़े को बगदी ही डेक है। अच्छा, तो डेक ही लोग गर्मियों बंदे तगड़े होंगे एक सैड तो लेंदे आए पास। अच्छा जी, जिधर साडा पिंड, पिंड के नाल डेक सी।
ਕਿਹੜੇ ਪਾਸੇ ਵਗਦੀ ਸੀ? ਚੜ੍ਹਦੇ ਹੋਏ ਚੜ੍ਹਦੇ ਚੜ੍ਹਦੇ ਪਾਸੇ, ਯਾਨੀ ਅੱਧਾ ਪਿੰਡ ਪਹਿਲੇ ਕੋਈ ਰੁੜ ਕੇ ਤਾਂ ਫਿਰ ਪਿੰਡ ਦੇ ਨੇੜੇ ਕੋਈ ਰੁੜ ਪਏ ਹੁੰਦੇ ਸੀ। ਅੱਛਾ ਜੀ। ਉੱਥੇ ਲੋਕ ਕਈਆਂ ਨੇ ਇੰਨਾ ਕੋਈ ਥਾਂ ਕੋਈ ਕਨਾਲ 'ਚ ਕੱਢ ਕੇ ਰੇਤ, ਠੀਕ ਹੈ ਠੀਕ, ਉੱਥੇ ਤਲਾਬ ਬਣਾ ਦਿੰਦੇ ਨੇ, ਠੀਕ ਹੈ ਠੀਕ। ਉਹ ਫਿਰ ਆਉਂਦੇ ਰਹੇ ਇੱਧਰੋਂ ਕੰਢੀ ਵੱਲੋਂ ਗੁਜਰੋ ਮਾਲ ਜਾ ਕੇ ਗਰਮੀ, ਠੀਕ ਹੈ ਠੀਕ, ਉਹ ਵੀ ਉੱਥੇ ਰਹਿੰਦੇ ਰਹੇ, ਠੀਕ ਹੈ ਠੀਕ, ਉੱਥੋਂ ਪਾਣੀ ਜਾਂਦੇ, ਠੀਕ ਹੈ ਠੀਕ। ਹਾਂ, ਅਤੇ ਜਿਹੜਾ ਮਸਲ ਆਪਣੀ ਉੱਥੇ ਜ਼ਮੀਨ ਹੈ ਇਹੀ ਕੋਈ? ਹਾਂਜੀ। ਕਿੰਨੀ ਕੁ ਜ਼ਮੀਨ? ਜ਼ਮੀਨ ਸਾਡੇ ਉਹ ਪਿੰਡ ਦਾ ਰਕਬਾ ਸੀ 2200 ਕਮਾ। ਅੱਛਾ ਜੀ। ਜੇ ਮਾਲਕ ਘਰ ਅਸੀਂ ਕੋਈ, ਅੱਛਾ ਜੀ, 40-45, ਠੀਕ ਹੈ ਠੀਕ। ਜ਼ਿਆਦਾ ਮਾਸ਼ੇ ਡੂਮ ਚਮਿਆਰ ਅਤੇ ਕੋਈ ਆ ਦਰਮਾਨ ਜਿਹੜੇ ਬੈਠੇ ਨੇ ਧੋਬੇ, ਠੀਕ, ਵੀ ਬੜੇ ਹਨ, ਠੀਕ, ਨਾਈ, ਠੀਕ, ਦੂਰੀਆਂ ਬਰਾਰੀਆਂ ਬੜੀਆਂ ਹਨ, ਠੀਕ, ਬੇਮਾਲ, ਠੀਕ। ਅਤੇ ਵਿੱਚ ਸਾਡਾ ਮੇਰਾ ਸਾਡਾ ਰਕਬਾ ਸੀ 60 ਕਿੱਲੇ। ਅਤੇ ਜੋਗ ਸ਼ੋਗ ਰੱਖੀ ਜੀ ਫਿਰ? ਜੋਗ ਰੱਖੀ ਇੱਕ ਹੀ, ਦੋ ਨਹੀਂ, ਇੱਕ ਹੀ, ਇੱਕ ਜੋਗ, ਕੋਈ ਢੱਗਿਆਂ ਦਾ ਕੋਈ ਰੰਗ ਸੰਗ ਯਾਦ ਨਹੀਂ? ਢੱਗੇ ਨਹੀਂ, ਜਿਹੜੀ ਸਾਡੇ ਕੋਲ ਜੋਗ ਸੀ ਝੋਟੀਆਂ ਦੀ, ਝੋਟੀਆਂ ਦੀ, ਠੀਕ ਹੈ ਠੀਕ। ਅਤੇ ਮਸਲ ਇੱਕ ਝੋਟੀ ਮੁੰਡਾ ਕਿ ਜੋ ਕਿੰਨੀ ਕੁ ਦਿਹਾੜੀ 'ਚ ਮੁੰਡਾ ਕੱਢ ਕੁੱਲ ਲੈਂਦੀ ਸੀ ਕੋਈ? ਝੋਟੀ ਸਾਡੀ ਕਮਾਦ ਆਮ ਹੁੰਦਾ ਸੀ। ਅੱਛਾ, ਆਮ ਕਿਹੜੀ ਕਿਹੜੀ ਫਸਲ ਜ਼ਿਆਦਾ ਹੁੰਦੀ ਸੀ? ਜ਼ਿਆਦਾ ਫਸਲ ਸਾਡੇ ਕਮਾਦ ਹੁੰਦਾ ਸੀ, ਜ਼ਿਆਦਾ ਕਮਾਦ ਹੁੰਦਾ ਸੀ, ਉਹ ਡੇਗ ਤਰਦੀ ਪੈਂਦੀ ਸੀ ਉੱਥੇ, ਅਤੇ ਹੋਰ ਫਸਲ ਉਦੋਂ ਜਾਂ ਮਕਈ ਹੁੰਦੀ ਸੀ ਜਾਂ ਮਾਂਹ ਹੁੰਦੇ ਹਾਂ ਅਤੇ ਉਹ ਮਾਰ ਜਾਂਦੀ ਸੀ। ਅੱਛਾ ਜੀ। ਮੁੰਜੀ ਮੰਜੀ ਉਦੋਂ ਨਹੀਂ ਸੀ ਹੁੰਦੀ? ਮੁੰਜੀ ਨਹੀਂ ਹੁੰਦੀ, ਨਹੀਂ। ਅੱਛਾ। ਅਤੇ ਡੇਗ ਕੋਈ ਆਉਣ ਲੰਘਦੀ ਸੀ ਪਿੰਡ ਦੇ, ਜਦੋਂ ਕੋਈ ਉੱਤੋਂ ਦੀ ਪੈਂਦੀ ਸੀ ਆਉਣ ਸਾਰੇ। ਅੱਛਾ ਜੀ। ਉਹ ਕਮਾਦ ਬੜਾ ਹੁੰਦਾ ਸੀ, 6-6-7-7 ਸਾਲ ਇੱਕ ਵਾਰ ਵੀ। ਅੱਛਾ ਜੀ। ਹਾਂ, ਇੱਕ ਬੜਾ ਲੋਕ ਲਾਉਂਦੇ ਆ ਜੇ ਉੱਥੇ ਆਪਣੇ ਪਿੰਡ ਕੋਈ ਦੁਕਾਨ ਸ਼ਕਾਨ ਵੀ ਆ ਸੀ? ਦੁਕਾਨ ਹੈ ਸੀ ਇੱਕ ਕਰਾੜ ਦੀ। ਅੱਛਾ, ਕੀ ਨਾਂ ਸੀ ਉਹਦਾ? ਉਹਦਾ ਨਾਂ ਸੀ ਭਾਈ ਸ਼ਾਹ। ਅੱਛਾ, ਉੱਥੇ ਚੱਕ ਬਰਾਲ ਦੇ, ਠੀਕ ਹੈ। ਹਾਂ, ਅਤੇ ਇੱਕ ਹੀ ਦੁਕਾਨ? ਇੱਕੋ ਹੀ, ਇੱਕੋ ਦੁਕਾਨ। ਹਾਂ। ਅਤੇ ਜਿਸ ਤਰ੍ਹਾਂ ਅੱਜ ਕੱਲ੍ਹ ਮਸਲ ਮਾਵਾਂ ਸੌਦਾ ਸੁਦਾ ਲੈਣੇ ਬੱਚੇ ਨਾਲ ਚਲੇ ਜਾਂਦੇ ਨੇ, ਅਤੇ ਨਾਲ ਝੂੰਗਾ ਝਾਂਗਾ, ਤੂੰ ਉਸ ਟਾਈਮ ਝੂੰਗਾ ਝਾਂਗਾ ਕੀ ਦਿੰਦੇ? ਬਿਲਕੁਲ, ਅੱਜ ਕੱਲ੍ਹ ਸਾਫੇ ਨਿਕਲੇ ਉਸ ਵੇਲੇ ਕੀ ਦਿੰਦੇ ਰਹੇ? ਉਸ ਵੇਲੇ ਉਹ ਝੂੰਗਾ ਖੜਾ ਸ਼ਾਹ ਸਾਡੇ ਮੁੰਡੇ ਨੂੰ ਮਿਸਰੀ ਦੇਈ। ਅੱਛਾ, ਮਿਸਰੀ ਦਾ? ਹਾਂ, ਜਿਹਨੇ ਮਿਸਰੀ ਝੂੰਗਾ ਹੁੰਦਾ ਰਹੇ ਮਿਸਰੀ ਦੇ ਜਾਂ ਮੂੰਗਫਲੀ ਦੇਈ। ਅੱਛਾ, ਮੂੰਗਫਲੀ ਆਮ ਮੂੰਗਫਲੀ ਆਮ ਸੀ, ਕਈ ਤਾਂ ਗੋੜਾ ਨੂੰ ਕਹਿੰਦੇ ਨੇ ਗੋੜ, ਨਹੀਂ ਗੋੜ ਦਾ ਨਹੀਂ ਹਲਾਂਦੇ, ਗੋੜ ਘਰ ਬੜਾ ਹੁੰਦਾ ਸੀ। ਅੱਛਾ, ਗੋੜ ਸਾਡੇ ਪਿੰਡ ਹੁੰਦਾ ਸੀ ਗੋੜ, ਬਿਲਕੁਲ ਉਹ ਜਗ੍ਹਾ ਹੀ ਐਸੀ ਸੀ, 5 ਰੁਪਈਏ ਮਾਨ ਗੋੜ ਸੀ ਸਾਡੇ, ਠੀਕ ਹੈ ਠੀਕ ਹੈ ਠੀਕ। ਤੁਸੀਂ ਸਾਨੂੰ ਇਹ ਦੱਸੋ ਕਿ ਜਦੋਂ ਫਿਰ ਵਿਆਹ ਸ਼ਾਦੀ ਕੋਈ ਆਉਂਦੀ ਸੀ ਖੁਸ਼ੀ ਗਮੀ 'ਤੇ, ਕੋਈ ਕੱਪੜਾ ਲੱਥਾ ਲੈਣ ਆਉਂਦੇ, ਫਿਰ ਉਹ ਕਿੱਥੇ ਜਾਂਦੇ ਰਹੇ, ਕਿਹੜੇ ਪਿੰਡੋਂ? ਫਿਰ ਉਹ ਕੱਪੜਾ ਲੈਣਾ ਹੁੰਦਾ ਸੀ ਨਾ ਕੋਈ ਸਮਾਨ, ਅਤੇ ਦਰਮਾਨ ਉਦੋਂ ਵੀ ਸਾਡੇ ਨਜ਼ਦੀਕ ਜਿੰਨਾ ਇੱਥੋਂ ਆਏ। ਅੱਛਾ, ਉਦੋਂ ਵੀ ਦਰਮਾਨ ਆਉਂਦੇ ਰਹੇ? ਉਦੋਂ ਵੀ ਦਰਮਾਨ ਆਉਂਦੇ। ਅੱਛਾ ਜੀ। ਉਸ ਟਾਈਮ ਤੁਸੀਂ ਬਾਰਡਰ ਦੇ ਕਸਟਮ ਹੈ ਸੀ? ਅੱਛਾ, ਉਹ ਰਹਿੰਦੇ ਆ ਸਾਡੇ ਪਿੰਡ ਨੰਗੇ 'ਚ, ਉਹ ਰਹਿੰਦੇ ਉਹਨਾਂ ਨੇ ਡਾਂਗਾ ਫੜੀ ਹੁੰਦੀ, ਠੀਕ ਹੈ ਠੀਕ ਹੈ, ਜਿਹੜੇ ਉਹ ਮੁਲਾਜ਼ਮ ਹਨ, ਠੀਕ ਹੈ ਠੀਕ। ਅੱਛਾ, ਉਹਨਾਂ 5 ਰੁਪਈਏ ਤਨਖਾਹ ਹੁੰਦੀ ਸੀ? ਅੱਛਾ ਜੀ। ਉਹਨਾਂ ਦੀ ਵੀ, ਠੀਕ ਹੈ ਠੀਕ। ਉਹ ਵਾਕਫ ਹੁੰਦੇ ਆ ਉੱਥੇ ਹੀ ਰਹਿੰਦੇ ਰਹੇ ਨਾ, ਠੀਕ ਹੈ ਠੀਕ। ਉਹ ਕਹਿੰਦੇ ਵਿਆਹ ਸ਼ਾਦੀ ਦੀ ਜਿਹੜੇ ਉਹ ਰੁਕਾਵਟ ਨਹੀਂ ਸੀ, ਠੀਕ ਹੈ। ਕੱਪੜਾ ਵਾਲ ਉੱਧਰ ਉੱਧਰ ਤਾਂ ਨਹੀਂ ਖੜ ਦਿੰਦੇ, ਠੀਕ ਹੈ ਠੀਕ। ਉਹ ਅਸੀਂ ਸਾਡੀ ਪੈਲੀ ਕੋਈ ਬਾਰਡਰ ਦੇ ਉੱਤੇ ਹੋ ਰਹੀ ਵੀ ਹੁਣ ਵੀ ਹੈ। ਅੱਛਾ ਜੀ। ਅਤੇ ਉੱਥੇ ਪੱਠੇ ਪਾ ਕੇ ਲੈ ਆਉਣੀ। ਅੱਛਾ ਜੀ। ਹਾਂ, ਠੀਕ ਹੈ ਠੀਕ। ਅਤੇ ਉਹ ਸੌਦਾ ਦਰਮਾਨ ਨੂੰ ਖੜਨਾ, ਠੀਕ ਹੈ ਠੀਕ। ਉਹ ਭੋਈਓ ਇੱਥੇ ਵੀ ਕਰਾਲੇ ਦੀਆਂ ਦੁਕਾਨਾਂ ਹਨ, ਜੰਗੂ ਚੱਗ ਵੀ ਦੁਕਾਨਾਂ ਹਨ, ਠੀਕ ਹੈ ਠੀਕ। ਇੱਥੋਂ ਖੜਨਾ, ਠੀਕ। ਹਾਂ, ਅਤੇ ਕਿੰਨੇ ਕੁ ਵਾਰੀ ਉਸ ਵੇਲੇ ਦਰਮਾਨ ਆਇਓ ਕਿਤੇ ਪਾਕਿਸਤਾਨ ਬਣਨ ਤੋਂ? ਦਰਮਾਨ ਇਹ ਜਿਹੜੀਆਂ ਨਾ ਬਾਲਟੀਆਂ, ਅੱਛਾ, ਇਹ ਬਾਲਟੀਆਂ, ਅੱਛਾ, ਲੋਹੇ ਦੀਆਂ, ਇਹ ਉਦੋਂ ਨਵੀਆਂ ਨੇ, ਉਹ ਦਰਮਾਨ ਨਿਕਲੀਆਂ। ਅੱਛਾ ਜੀ। ਪਹਿਲਾਂ ਘੁਮਿਆਰਾ ਕੋਲ ਡਹਿ ਕੇ ਉਹਨਾਂ ਪਾਣੀ ਡਾਂਦੇ, ਅੱਛਾ ਅੱਛਾ, ਹੈਂ, ਟੁੱਟ ਜਾਂਦੇ ਨੇ, ਠੀਕ ਹੈ ਠੀਕ। ਅਤੇ ਫਿਰ ਆਵਾਜ਼ ਨਿਕਲ 8 ਆਨੇ ਦੀ ਛੋਟੀ ਅਤੇ 1 ਰੁਪਈਏ ਦੀ ਵੱਡੀ, ਅੱਛਾ, ਦਰਮਾਨ, ਠੀਕ ਹੈ। ਅਤੇ 5 ਰੁਪਈਆਂ ਦਾ ਟੋਕਾ, ਅੱਛਾ ਜੀ, ਪੱਟੇ ਕੋਈ ਹੱਸਣਾ। ਅੱਛਾ, ਜਿਹੜਾ ਅਦੋਂ ਟੋਕਾ ਜਾਨੀ ਕਿ ਆ ਗਿਆ ਤੁਹਾਡੇ ਕੋਲ? ਟੋਕਾ ਆ ਗਿਆ ਸੀ ਇਹ ਗੁਰਦਾਸਪੁਰੋਂ ਆਉਂਦੇ ਬਣ ਗਿਆ ਅੰਮ੍ਰਿਤਸਰ। ਅੱਛਾ, ਜ਼ਿਆਦਾਤਰ ਬਟਾਲੇ ਮੈਂ ਟੋਕੇ ਆਮ ਮਸ਼ਹੂਰ, ਬਟਾਲੇ ਦਾ ਟੋਕਾ ਮਸ਼ਹੂਰ, ਬਟਾਲੇ ਦਾ, ਠੀਕ ਹੈ ਠੀਕ। ਅਤੇ ਉਹ ਆ ਜਿਹੜੀ ਸਿਲਵਰ ਦੀ ਬਰਤਨ, ਇਹ ਵੀ ਉਦੋਂ ਨਿਕਲੇ ਨੇ, ਪਹਿਲਾਂ ਕਹਿੰਦੇ ਹਾਂ, ਠੀਕ ਹੈ ਠੀਕ, ਤਾਂਬੇ ਪਿੱਤਲ ਦੇ, ਠੀਕ ਹੈ ਠੀਕ, ਇਹ ਵੀ ਮੇਰੀ ਸਮਾਜ ਨੇ ਉਦੋਂ ਨਿਕਲੇ, ਠੀਕ। ਅਤੇ ਕੋਈ ਉਸ ਟਾਈਮ ਤੁਹਾਡੇ ਵਕਤ 'ਚ ਮੈਨੂੰ ਰੈਡੀਓ ਵੀ ਆ ਗਏ ਸੀ ਪਿੰਡ 'ਚ? ਨਹੀਂ, ਪਤਾ ਹੀ ਨਹੀਂ ਸੀ। ਅਤੇ ਸਾਈਕਲ? ਸਾਈਕਲ ਜਿਹੜਾ ਕੋਈ ਦੇਖਦਾ ਸੀ ਨਾ, ਇੱਕ ਬੰਦਾ ਮੈਂ ਦੇਖਿਆ, ਇੱਕ ਤੁਸੀਂ ਦੇਖਿਆ ਉਸ ਵੇਲੇ? ਨਹੀਂ, ਸਾਡੇ ਪਿੰਡ ਕਿਸੇ ਕੋਲ ਨਹੀਂ। ਅੱਛਾ, ਇੱਧਰੋਂ ਇੱਕ ਮੁੰਡਾ ਹੀ ਗਿਆ ਇੱਧਰੋਂ ਪਾਕਿਸਤਾਨ ਬਣਨ ਨੂੰ ਪਹਿਲੇ ਦੀ ਗੱਲ ਕਰ? ਆਹੋ ਆਹੋ। ਤੇ ਕਿੱਧਰੋਂ? ਅੱਛਾ, ਟਿੱਬੇ ਵੱਲੋਂ ਗਿਆ, ਜੇ ਟੱਪ ਕੇ ਨਾ ਪਜਾਮਾ ਪਾਇਦਾ। ਅੱਛਾ ਜੀ। ਅਤੇ ਸਾਈਕਲ ਚਲਾਈ ਜਾਂਦਾ। ਅੱਛਾ,
सेठ भी लगता अं बैठे राज शाम की अच्छा वो सालो देख रहे ठीक है भाई एक उंगल तो चले गए पता नहीं अग नहीं पता ठीक है हाँ वह फिर बुढ़िया ने गाना बना लिया ठीक है अच्छा जी हाँ अच्छा सैकल का हाँ ठीक है काले पजामे आला सैकल चलाई जाता अच्छा एक एक ढेले की सीट ला के नासा फैलाई जाता गाने बनाने जिन के ए मतलब है कि उस वे चीजा बिलकुल नहीं, नहीं पता ही नहीं जिन के जे किसी को साजो नादर कोई एक अद्धे को भी सोमा चुके लखा चु एक हजार चु एक आहो हजार चु एक कदम जिन उस टाइम तक कोई नहीं है नहीं पता ही नहीं ठीक ठीक घोड़िया होंगे उदो तो फिर अजक अपने मशीना ते कनक कुनक कतराने ते पहला की तरीका कर पहले कनक बढ़ते दात्री ठीक है ठीक फिर फलिया बनाने गाह लाने ठीक है तो वो पुण के दाने घर ठीक है ठीक है ठीक है तो हूं तक रहा सन सत्तर मैं भी देखना मैं भी देखना मैं भी देखना सत्तर अच्छा तक फिर अजकल मसला ही है मशीना ते दाने छाने पियाने ते पहले की तरीका कर पहले घराट होंगे घराट घराट तू इलावा फिर चक्कियां खरास घराट होंगे मशीना नहीं है घराट तू इलावा चक्कियां खरास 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 चक्कियां पिंड पिंड एक दो चक्कियां चक्कियां तो बड़ी घर घर बिल्कुल खरास पिंड एक दो खरास भी होंगे तो फिर कपड़े बनाने का की तरीका कर मशीना अजकल तो मशीना के कपड़े बनते हैं मैं फैक्ट्री बनते हैं अदू खड्डिया के मतलब कपड़े कपावा होंगे हाँ बड़िया नक्शा बना के थोड़ा चल जाए हर घर बीज है तो जमीन बड़ी दुनिया थोड़ी रकबा बड़ा होंगे ठीक है ठीक है कपावा बीजिया फिर वो माइया चूनिया ठीक है फिर वो बेलनिया फिर वह कपड़ा रूम बनाना जो बेलते हैं की आखते हैं बेलना लोड़खा लोड़खा ठीक है अच्छा तो वह बेल गया फिर पजाना है ठीक है पेंजे को अच्छा मशीन होंगी पेंजा नहीं अच्छा पिंजनी नहीं होंगी अच्छा पिंजना बैदा होंगे मरझाटा अच्छा वो ना वो कर गया वो मार दिया तो जिस तरह एक तीर कमान तरह का हाँ तीर कमान अच्छा अच्छा वो ना फिर पिंजदा अच्छा जी ठीक हाँ वो फिर उन्हें बुढ़िया ने लैना पिजा के जहाँ आपे पिंजना पिंजने बुढ़िया ने आपे पिंजना आपे भी पिंजना वो पिंजनी आपे आऊंगा पिंजना ठीक है ठीक है उहदे नाल मशीन बरीक होई नहीं जिहड़ा नहीं नहीं उहदा बड़ा सोहणा रूम होंदा सी मुलायम होई ना अगला मरहला मरहला पूनिया शूनिया को बनाना पूनिया बनानिया पूनिया बनानी बिच पीला दे पूनिया तो बाद फिर अगला मरहला आ जाना कतरे का पूनिया बनानिया फिर कतना चरखे ना फिर बनिया अठिया बननिया कतना बना के फिर जाते हटिया बना लिया चरखिया कतना तो उस बाद फिर आना अंसारिया का जराय दे आना जरा सेप होंगी अच्छा वो फिर किस तरह खड़िया होंगे हम लाज उन्हें सेप होंगे फिर ताना पाना ताना पा के पाश पूछ लानी की मसलू की किस तरह को थोड़ा जहा नक्शा दसो किस तरह बना दें खड़ी खुडी वो फिर खड़ी इतने बनाई दी ना सुहा कट के होंगी बनाई दी अच्छा जी तो ताली होंगी अगर ताना ला अच्छा जी पहले तो ताना चाहते हैं कि गड्डी दूनी अच्छा जी वो सारी जी ना वो बनाए थे बुढ़िया ने कट के छलिया अच्छा जी उन्हें फिर पहला कट्ठिया अच्छा जी बनानिया वो ठीक है ठीक है फिर वो दवाए फेरनिया ठीक है ठीक है फिर वह सारा सीधा करके पाश देनी अच्छा जी यानी वो घोलना आटा ठीक है ठीक वह बुरश मारना फिर आटा आकड़ जाना ठीक है ठीक फिर उन्हें खड़ी तो चाढ़ना वो ठीक है ठीक उन्हें हाथ ना फिर आऊँ फेरनी हाथ ना आऊँ फेरनी अच्छा जी हाँ अच्छा दाए बाए हाथ ना उन्हें फेरना ठीक तो धागे किस तरह मुंडे घर लेंदे रहे उन्होंने धागा ही कपड़ा किस तरह बनता है धागा आऊँ जो जिस तरह मंजी का ताना पा दूँ जिस तरह उन्हें मंजी बुनी आहो इस तरह खड़ी ना अच्छा खड़ी आऊँ जो आऊँ करनी ठीक है वह बल तह आना ठीक है जो इधरों मार आऊँ करनी तो ठह जा अच्छा अच्छा तो इस तरह ही कपड़ा मना तैयार होना इस तरह तैयार तो वे फिर सूट शाट बनने हूँ भी मतलब सिस्टम हूँ तो चलो मशीनरी है ना ठीक है चलते चलते अजे भी हो ही है ठीक है ठीक हाँ ठीक जल्द बिचों तंद जानी उदो उदो चलते नलकी नलकी चलती ठीक है ठीक हाँ ठीक ठीक तो उस साढ़े उधर रियासत चे थी अच्छा कि सानू गोश्त नहीं खान दें ठीक है ठीक मोटा गोश्त मना थी ठीक है ठीक 14 साल से आ ही जरा मोटा गोश्त जेबा करे ठीक है ठीक
ਜਿਹੜਾ ਤੂਤ ਵੱਢੇ ਠੀਕ ਹੈ ਠੀਕ ਸੱਤ ਸੱਤ ਹਜ਼ਾਰ ਠੀਕ ਹੈ ਠੀਕ ਕਿਉਂ ਰੇਸ਼ਮ ਦੇ ਕੀੜੇ ਪਾ ਦਿੰਦੇ ਅੱਛਾ ਜੀ ਹੈਂ ਠੀਕ ਹਿੰਦੂ ਰਾਜ ਸੀ ਉਦੋਂ ਜਿਹੜਾ ਕਾਨੂੰਨ ਕਰਦੇ ਕੋਈ ਉਹਦੇ 'ਚ ਘਾਟਾ ਵਾਧਾ ਨਹੀਂ ਹੋਣਾ ਠੀਕ ਹੈ ਹੈਂ ਅਤੇ ਦੂਸਰੇ ਨੰਬਰ 'ਤੇ ਇਹ ਗੱਲ ਸੀ ਕਿ ਜਿਹੜੇ ਅਸੀਂ ਮੁਸਲਮਾਨ ਹਾਂ ਮੁਸਲਮਾਨ ਆਏ ਕਨੀਤ ਹਨ ਅੱਛਾ ਜੀ ਮੇਰਾ ਵਾਲਦ ਸਾਹਿਬ ਫੌਜ 'ਚ ਹਨ ਜੰਮੂ ਅੱਛਾ ਜੀ ਹੈਂ ਅਤੇ ਖੇਲਾਂ ਵਿੱਚ ਹਨ ਠੀਕ ਹੈ ਠੀਕ ਜਾਣੀ ਦੌੜ 'ਚ ਠੀਕ ਹੈ ਠੀਕ ਅਤੇ ਉੱਥੇ ਉਹ ਦੱਸਦੇ ਹਾਂ ਵੀ ਸ਼ੇਖ ਅਬਦੁੱਲਾ ਨੇ ਜਦੋਂ ਇੱਧਰ ਆਏ ਨਾ ਅਸੀਂ ਠੀਕ ਅਤੇ ਸ਼ੇਖ ਅਬਦੁੱਲਾ ਨੇ ਇਹ ਸੋਚਿਆ ਵੀ ਜੇ ਮੈਂ ਪਾਕਿਸਤਾਨ ਲੱਗਾਂ ਤਾਂ ਪਾਕਿਸਤਾਨ ਨੇ ਇਹਨੂੰ ਕਸ਼ਮੀਰ ਨੂੰ ਆਪਣੇ ਅੰਦਰ ਲੈ ਲੈਣਾ ਠੀਕ ਹੈ ਠੀਕ ਮੈਨੂੰ ਨਹੀਂ ਮਿਲਣੀ ਠੀਕ ਹੈ ਉਹ ਜਾ ਗਿਆ ਨਹਿਰੂ ਕੋਲ ਠੀਕ ਹੈ ਨਹਿਰੂ ਨੇ ਕਤਲੇਆਮ ਸ਼ੁਰੂ ਕਰਤਾ ਅਤੇ ਮੁਸਲਮਾਨ ਨੇ ਬਾਦੀ ਕਟਾਂ ਠੀਕ ਸ਼ੇਖ ਅਬਦੁੱਲਾ ਨਹਿਰੂ ਕੋਲ ਗਿਆ ਵੀ ਮੁਸਲਮਾਨ ਮਾਰ ਛੱਡੇ ਨੇ ਅੱਛਾ ਅਤੇ ਮੇਰੇ ਵਾਲਦ ਸਾਹਿਬ ਦੱਸ ਰਿਹਾ ਵੀ ਸਾਡੇ ਉਹ ਛੁੱਟੀ ਆਏ ਦੇ ਉਸੇ ਦਿਨ ਗਏ ਨੇ ਅੱਛਾ ਜੀ ਐਸ਼ ਹਫ਼ਤੇ ਦਿਨ ਸ਼ਾਮ ਨੂੰ ਆ ਜਾਂਦੇ ਹਨ ਅੱਛਾ ਅਤੇ ਸ਼ਾਮ ਨੂੰ ਰੋਟੀ ਖਾ ਕੇ ਐਤਵਾਰ ਟੁੱਟ ਜਾਂਦੇ ਹਨ ਠੀਕ ਹੈ ਠੀਕ ਠੀਕ ਹੈ 10-12 ਕੋਹ ਪਿੰਡਾਂ ਦੱਸ ਠੀਕ ਹੈ ਠੀਕ ਅਤੇ ਉੱਥੇ ਜੈਦ ਉਹਨਾਂ ਅੰਦਰ ਡੱਕ ਰਹੇ ਨੇ ਅੱਛਾ ਜੀ ਜਿੰਨੇ ਮੁਸਲਮਾਨ ਫੌਜੀ ਅੰਦਰ ਡੱਕ ਰਹੇ ਠੀਕ ਹੈ ਠੀਕ ਉਹਨੂੰ ਫਿਰ ਲੈ ਜਾਂਦੇ ਵੀ ਚਲੋ ਉੱਥੇ ਜੰਗਲ ਤੁਹਾਡੇ ਕੋਲ ਉੱਥੋਂ ਫਟੀ ਕਰਾਉਣੀ ਹੈ ਠੀਕ ਹੈ ਉੱਥੇ ਜਾ ਕੇ ਦਿਖਾ ਛੱਡਦੇ ਹਾਂ ਠੀਕ ਹੈ ਇਹ ਫਿਰ ਇੱਕ ਇਹ ਸਲਾਰੀ ਹਨ 10-12 ਇਕੱਠੇ ਗਏ ਇਹ ਫਿਰ ਨਹੀਂ ਬਾਹਰ ਨਿਕਲਦੇ ਠੀਕ ਹੈ ਇਹ ਬਾਹਰ ਇਹਨਾਂ ਅੰਦਰੋਂ ਕੁੰਡਾ ਮਾਰ ਬਾਹਰ ਨਹੀਂ ਨਿਕਲਦੇ ਠੀਕ ਹੈ ਠੀਕ ਅੱਛਾ ਉਹ ਕਰਦੇ ਆ ਅਸੀਂ ਬਾਹਰੋਂ ਇਹ ਕਰਾਂਗੇ ਉਹ ਕਰਾਂਗੇ ਇਹਨਾਂ ਆਖਿਆ ਵੀ ਨਹੀਂ ਅਸੀਂ ਵੀ ਅੱਛਾ ਜੀ ਐਵੇਂ ਗਏ ਹਥਿਆਰ ਦਿਆਂਗੇ ਕੋਈ ਨਹੀਂ ਠੀਕ ਹੈ ਠੀਕ ਮੇਰੇ ਬਾਲ ਸਾਹਿਬਾ ਇੱਕ ਦਿਨ ਸਾਡੇ ਕੋਲ ਪਿੰਡੀ ਮਨਾਸਾ ਕਿੰਗਰੇ ਕੋਲ ਉੱਥੋਂ ਦਾ ਮੇਰਾ ਇਹ ਬੜਾ ਯਾਦ ਸੀ ਉਸ ਬਹਾਲਦਾਰੀ ਠੀਕ ਹੈ ਠੀਕ ਉਹ ਆ ਗਿਆ ਗੰਨ ਲੈ ਕੇ ਨਿਕੋ ਬਾਹਰ ਨਹੀਂ ਤੋਲ ਨਹੀਂ ਅੱਛਾ ਜੀ ਹੁਣ ਖੜੇ ਠੀਕ ਅਸੀਂ ਆਪਣੀ ਜਾਮ ਮਚਾਲੀ ਜਿਹੜੀ ਸਿਲਵਰ ਦੀ ਕੌਲੀ ਸੀ ਨਾ ਠੀਕ ਹੈ ਠੀਕ ਖਾਣਾ ਖਾ ਖਾਣਾ ਵੀ ਨਹੀਂ ਸੰਸ ਹੁੰਦਾ ਠੀਕ ਹੈ ਠੀਕ ਉਲਟਾ ਜਿਹਾ ਆਊਗਾ ਗਰਗੜੀ ਅੱਛਾ ਜੀ ਕੌਣ ਕਿਤਾ ਘਰ ਅੱਛਾ ਮੈਂ ਹੀ ਆਖਿਆ ਕਾਢੋ ਗੰਨ ਅੱਛਾ ਅੱਛਾ ਉਹ ਨੱਠ ਗਿਆ ਅੱਛਾ ਜੀ ਹਾਂ ਠੀਕ ਅਤੇ ਸਾਡੀ ਖਾਸ ਫਿਰ ਜਦੋਂ ਆ ਗਿਆ ਨਾ ਨਹਿਰੂ ਆ ਗਿਆ ਸ਼ੇਖ ਅਬਦੁੱਲਾ ਲਿਆਂਦਾ ਅੱਛਾ ਉਹਨੂੰ ਫਿਰ ਸੱਦਿਆ ਹਰੀ ਸਿੰਘ ਨੂੰ ਅੱਛਾ ਜੀ ਉਹਨੇ ਸੱਦਿਆ ਤਾਂ ਉਹਨੇ ਫਿਰ ਉੱਥੇ ਕੋਈ ਬਾਗ ਹੈ ਠੀਕ ਹੈ ਮਲਕਾ ਦਾ ਠੀਕ ਉੱਥੇ ਉਹਨੂੰ ਬੜੀ ਉਹਨੇ ਗਾਲ ਪਾਈ ਹੈ ਠੀਕ ਹੈ ਠੀਕ ਨਾ ਕਿਉਂ ਕਤਲੇਆਮ ਕਰਾਇਆ ਠੀਕ ਹੈ ਠੀਕ ਫਿਰ ਉਸ ਮਾਨੀ ਗਾਇ ਠੀਕ ਹੈ ਠੀਕ ਛੱਪੇ ਲਿਆ ਠੀਕ ਅੱਛਾ ਕਈ ਮੁਸਲਮਾਨ ਹਿੰਦੂ ਹੋਏ ਅੱਛਾ ਡਰਦੇ ਠੀਕ ਉਹ ਫਿਰ ਨਿਗਲਾਏ ਨੇ ਠੀਕ ਹੈ ਠੀਕ ਫਿਰ ਉਹਨਾਂ ਨੂੰ ਛਡਾਏ ਨੇ ਮੁਸਲਮਾਨ ਠੀਕ ਫਿਰ ਸ਼ੇਖ ਅਬਦੁੱਲਾ ਨੇ ਆਖਿਆ ਵੀ ਤੁਸੀਂ ਇੱਧਰ ਜਿਹੜੇ ਤੁਸੀਂ ਰਹਿ ਗਏ ਤੁਹਾਡੇ ਬਾਬਾ ਚੋ ਇੱਧਰ ਸ਼ਾਦੀਆਂ ਕਰ ਲਓ ਉਦੋਂ ਠੀਕ ਹੈ ਮੁਸਲਮਾਨ ਜੀ ਹਨ ਠੀਕ ਲੜਕੀਆਂ ਵੀ ਠੀਕ ਮੇਰੇ ਬਾਬਾ ਸਾਹਿਬ ਨੇ ਆਖਿਆ ਨਹੀਂ ਮੈਂ ਨਹੀਂ ਕਰਨੀ ਨਾਲ ਇੱਕ ਬੰਦਾ ਰਹਿ ਗਿਆ ਠੀਕ ਬਖੇ ਜਗਦਾ ਠੀਕ ਇਹਨਾਂ ਆਖਿਆ ਨਹੀਂ ਇਹ ਫਿਰ ਜਦੋਂ ਤਬਦੀਲੀਆਂ ਹੋਈਆਂ ਨਾ ਔਰਤਾਂ ਦੀਆਂ ਅੱਛਾ ਜਿਹੜੀਆਂ ਹਿੰਦੂਆਂ ਨੇ ਮੁਸਲਮਾਨਾਂ ਦੀਆਂ ਫੜੀਆਂ ਨੇ ਅੱਛਾ ਜੀ ਅਤੇ ਇੱਧਰ ਅੱਛਾ ਜੀ ਅਤੇ ਜਿਹੜੇ ਹਿੰਦੂਆਂ ਨੇ ਮੁਸਲਮਾਨ ਉੱਧਰ ਅਤੇ ਜਿਹੜੇ ਮੁਸਲਮਾਨ ਫੜੀ ਹਿੰਦੂ ਇੱਧਰ ਠੀਕ ਹੈ ਠੀਕ ਇਹ ਵਾਜਬ ਇਤਬਾਲ ਆ ਠੀਕ ਹੈ ਠੀਕ ਇਹ ਇਤਬਾਲ ਹੈ ਉੱਧਰ ਉੱਧਰ ਲਿਆ ਕੇ ਦਿੰਦੇ ਹਨ ਠੀਕ ਹੈ ਠੀਕ ਇਹ ਮੇਰੇ ਬਾਲ ਸਾਹਿਬ ਨੇ ਕੀਤਾ ਵੀ ਉਹ ਜਿਹੜਾ ਸਿੱਖ ਡਰਾਈਵਰ ਸੀ ਅੱਛਾ ਉਹਨੂੰ ਆਖਿਆ ਸਾਨੂੰ ਲਿਆ ਜਾ ਠੀਕ ਹੈ ਠੀਕ ਇਹਨਾਂ ਔਰਤਾਂ ਨਾਲ ਠੀਕ ਹੈ ਠੀਕ ਉਹਨਾਂ ਆਖਿਆ ਯਾਰ ਕਿ 100 ਰੁਪਈਆ ਕੋਈ 2000 ਕੋਲ ਠੀਕ ਹੈ ਠੀਕ ਉਹਨੂੰ ਦਿੱਤੇ ਠੀਕ ਸਿੱਖ ਕਾਫਰ ਨਾਲ ਕੁਛ ਅੱਛਾ ਜੀ ਠੀਕ ਹੈ ਠੀਕ ਉਹ ਫਿਰ ਅਸੀਂ ਬੁੱਢੀਆਂ ਥੱਲੇ ਲੰਮੇ ਪੈ ਜਾਂਦੇ ਹਾਂ ਬੁੱਢੀਆਂ ਦੇ ਥੱਲੇ ਲੰਮੇ ਪੈ ਜਾ ਸਾਡੇ 'ਤੇ ਬਹਿ ਜਾਣ ਅੱਛਾ ਅਤੇ ਜਿੱਥੇ ਅੱਗੇ ਤਲਾਸ਼ੀ ਹੋਈ ਉੱਥੇ ਨਹੀਂ ਕੱਢਦਾ ਸੀ ਹੈਂ ਉਹ ਫਿਰ ਚਲਾਉਂਦਾ ਅਸੀਂ ਆ ਗਿਆ ਉੱਥੇ ਠੀਕ ਨਹੀਂ ਡੇਟਾ ਦੀ ਠੀਕ ਹੈ ਅਤੇ ਫਿਰ ਇੱਧਰ ਆਇਆ ਉਦੋਂ ਅਪ੍ਰੈਲ ਮਹੀਨਾ ਸੀ ਠੀਕ ਅਸੀਂ ਰਿਆਸਤ ਚੋਂ ਆਏ ਦੇ ਹਾਂ ਯਾਨੀ ਅਕਤੂਬਰ 'ਚ ਠੀਕ ਹੈ ਉਸ ਪਰਿਆਰ ਦੀ ਜਨਾਸੀ ਆਇਆ ਕੋਈ ਫਿਰ ਉੱਧਰ ਰਹਿ ਗਏ ਨੇ ਠੀਕ ਹਾਂ ਮੁਸਲਮਾਨਾਂ ਬਹੁਤ ਬੜਾ ਸ਼ੁਕਰ ਠੀਕ ਅਤੇ ਤੁਸੀਂ ਫਿਰ ਉੱਧਰ ਨੂੰ ਜਿਸ ਟਾਈਮ ਪਾਕਿਸਤਾਨ ਦੇ ਹਿੰਦੁਸਤਾਨ ਬਣਿਆ ਤੁਹਾਨੂੰ ਮਸਲ ਕਿਸ ਤਰ੍ਹਾਂ ਖਬਰ ਹੋਈ ਹੈ ਅਤੇ ਤੁਸੀਂ ਅਤੇ ਇੱਥੇ ਰਹਿਣਾ ਹੁਣ ਸਾਡਾ ਮੁਸ਼ਕਲ ਹੋ ਗਿਆ ਸਾਨੂੰ ਇਸ ਤਰ੍ਹਾਂ ਖਬਰ ਹੋਈ ਆ ਵੀ ਪਤਾ ਲੱਗਣ ਲੱਗ ਪਿਆ ਫਿਰ ਕਿੱਥੋਂ ਕਿੱਥੋਂ ਹੋ ਗਏ ਨੇ ਫਿਰ ਇੱਥੇ ਪੁੱਜੇ ਅਸੀਂ ਤਾਂ ਨਾ ਇੱਥੇ ਸਾਨੂੰ ਪਤਾ ਉੱਧਰ ਲੱਗ ਗਿਆ ਅੱਛਾ ਕਿ ਹਿੰਦੂ ਜਿਹੜੇ ਨੇ ਬਈ ਇਹ ਮਾਰਦੇ ਪਏ ਮੁਸਲਮਾਨ ਅੱਛਾ ਠੀਕ ਹੈ ਅਤੇ ਬੜੇ ਵੱਢਦੇ ਹਨ ਠੀਕ ਹੈ ਠੀਕ ਮੁਸਲਮਾਨਾਂ ਖਾ ਜਿਹੜੇ ਪਰੇ ਪਰੇ ਹਨ ਕੁਝ ਗੁੱਜਰ ਬਰਾਜ ਕੋਈ ਹੋਰ ਠੀਕ ਹੈ ਠੀਕ ਉਹਨਾਂ ਨੂੰ ਕੱਢ ਕੇ ਬਾਹਰ ਅੱਛਾ ਅਤੇ ਲੈਣਾ ਦੀ ਲੈਣਾ ਖਲਿਆਰ ਕੇ ਅੱਛਾ ਜੀ ਅਤੇ ਫਿਰ ਅਜੇ ਧੋਣਾ ਨਹੀਂ ਕਹਿੰਦੇ ਵੀ ਇੱਕ ਪਾਸੇ ਦੋਨੀ ਪਾਸੇ ਵੱਢਣੇ ਪੈ ਅੱਛਾ ਜੀ ਅਤੇ ਤਲਵਾਰਾਂ ਕੀਤੀਆਂ ਹੁੰਦੀਆਂ ਹਨ ਠੀਕ ਹੈ ਠੀਕ ਬੜਾ ਬੁਰਾ ਸ਼ੁਕਰ ਅੱਛਾ ਅੱਛਾ ਫਿਰ
ਕੋਈ ਹੋਣਾ ਜੇ ਬੱਜ ਕੇ ਆ ਗਏ ਅਤੇ ਉਹ ਫਿਰ ਇਹ ਹੋਇਆ ਅਸੀਂ ਬਾਹਰ ਬੱਚੇ ਹਾਂ ਅਤੇ ਕਮਾਦ ਦੀ ਤਿੰਨ ਚਾਰ ਮੁੰਡੇ ਇੱਕ ਉਹ ਸਾਈ ਜਿਹੜਾ ਦੱਸਣ ਅੱਛਾ ਅਸੀਂ ਕਿਹਾ ਉਹਨੇ ਬਾਗ ਵੱਲ ਗੰਨੇ ਚੂਪਣ ਅੱਛਾ ਜੀ ਅਤੇ ਉੱਧਰ ਇੱਕ ਬੰਦਾ ਸਾਡੇ ਪਿੰਡ ਦਾ ਨਿਆਜ ਜੀ ਦਾ ਨਾਂ ਸੀ ਅੱਛਾ ਜੀ ਉਹ ਗੋਸ਼ਤ ਕਰਦਾ ਸੀ ਉਹਨੇ ਆ ਗਿਆ ਘੋੜੇ ਤੋਂ ਨੱਸਦਾ ਠੀਕ ਹੈ ਪਰ ਇਹ ਪਿੰਡ ਇੱਕ ਮੋੜ ਸਾਡੇ ਪਿੰਡੋਂ ਲੈਂਦੇ ਅੱਛਾ ਜੀ ਉਹ ਲਗਾ ਹੁਣ ਨੱਸ ਜੋ ਹਿੰਦੂ ਆ ਗਏ ਤੁਹਾਨੂੰ ਬਾਰਿਸ਼ ਨਹੀਂ ਅੱਛਾ ਜੀ ਅਸੀਂ ਨੱਸ ਆਏ ਅੱਛਾ ਜੀ ਨਸਿਆ ਮੇਰੇ ਕੋਲ ਦੱਸ ਨਹੀਂ ਮੈਂ ਰਾਜ ਸੋ ਬਾਗ ਜਿਹੜਾ ਬਾਗ ਸਾਈ ਉੱਥੇ ਡਿੱਗਾ ਠੀਕ ਹੈ ਠੀਕ ਹੈ ਆਪ ਦਵੜੇ ਦੱਸਦੇ ਮੇਰਾ ਦਾਤਰੀ ਅਜੇ ਨਿਸ਼ਾਨ ਹੈ ਇੱਥੇ ਅੱਛਾ ਜੀ ਦਾਤਰੀ ਖੋਭ ਗਈ ਅੱਛਾ ਜੀ ਮੈਂ ਦਾਤਰੀ ਪਰਵਾ ਕੇ ਦੇੜਾ ਆਉਂਦਾ ਆ ਗਿਆ ਕੋਈ ਬੱਚਾ ਮੈਂ ਆ ਕੇ 10 ਸਾਲ ਦਾ ਠੀਕ ਹੈ ਘਰ ਆ ਕੇ ਬੁੜੀਆਂ ਰੋਟੀਆਂ ਪਕਾ ਕੇ ਦੀਆਂ ਠੀਕ ਹੈ ਠੀਕ ਅਤੇ ਤੰਦੂਰ ਤਾਂ ਆਏ ਦੇ ਹਾਂ ਅਤੇ ਪਤਾ ਨਹੀਂ ਕੋਈ ਬਹਿ ਕੇ ਦਾ ਸੀ ਹੈ ਠੀਕ ਅੱਛਾ ਉਹ ਇੱਕ ਦਿਨ ਰਾਤ ਨੂੰ ਉਹਦੇ ਪੈ ਉਸ ਦਿਨ ਅੱਛਾ ਜੀ ਇਹ ਡੇਗ 'ਚ ਫੈਰ ਹੋਇਆ ਬੜਾ ਅੱਛਾ ਜੀ ਇੱਧਰੋਂ ਅੱਛਾ ਬੜਾ ਫੈਰ ਹੋਇਆ ਅਸੀਂ ਫੈਰ ਕਦੇ ਸੁਣਿਆ ਨਹੀਂ ਉਹਦੇ ਲੋਕ ਜਿਹੜੇ ਬਾਰਡਰ ਦੇ ਅੱਛਾ ਬੜੇ ਰਿਆਸਤ ਉਦੋਂ ਗੋਲੀ ਹੁਣ ਦਾਦਾ ਲਿਖਾ ਬਾਜ ਨਹੀਂ ਉਦੋਂ ਬਾਅਦ ਫੈਰ ਦੂਰ ਜਾਂਦੀ ਠੀਕ ਇਹ ਫਿਰ ਲੋਕ ਸਾਰੇ ਚਕੰਨੇ ਹੋ ਗਏ ਵੀ ਕੀ ਹੋਇਆ ਅੱਛਾ ਕਦੇ ਫੈਰ ਦੀ ਬਾਜ ਕਿਸੇ ਸੁਣਦੀ ਵੀ ਨਹੀਂ ਸੀ ਅੱਛਾ ਜੀ ਹੈਂ ਉਦੋਂ ਹੁੰਦਾ ਹੀ ਨਹੀਂ ਸੀ ਠੀਕ ਹੈ ਠੀਕ ਉਹ ਫਿਰ ਫੈਰ ਹੋਇਆ ਅੱਲਾ ਜਾਣੇ ਕਿਹਨੇ ਕੀਤਾ ਇਹ ਸੁਣਿਆ ਫਿਰ ਰੂਪੇ ਕੀ ਜਾਂ ਕਿਹਨੇ ਕੀਤਾ ਠੀਕ ਹੈ ਠੀਕ ਉਹ ਫੈਰ ਦਾ ਲੋਕਾਂ ਤਰਾ ਲੱਗ ਗਿਆ ਠੀਕ ਹੈ ਅਤੇ ਸਵੇਰੇ ਉੱਥੋਂ ਸਾਨੂੰ ਦੱਸਿਆ ਅਸੀਂ ਘਰ ਆ ਗਏ ਅੱਛਾ ਭਾਈ ਦੁਆ ਗਏ ਅਤੇ ਤੁਸੀਂ ਇੱਥੇ ਕਮਾਦਾਂ ਕੰਨੇ ਚੂਪੇ ਕਰਦੇ ਹੋ ਠੀਕ ਹੈ ਅਸੀਂ ਨੱਸਦੇ ਆ ਗਏ ਅੱਗੇ ਰੋਟੀਆਂ ਪਕਾ ਅਸੀਂ ਆਖਿਆ ਵੀ ਦੁਆ ਗਏ ਠੀਕ ਹੈ ਅਸੀਂ ਨੱਠੇ ਇੱਥੇ ਆ ਕੇ ਟਾਂਡੇ ਠੀਕ ਹੈ ਉਹ ਫਿਰ ਸਾਡੇ ਲੋਕ ਪਿੱਛੋਂ ਉੱਧਰੋਂ ਨੱਸਦੇ ਹੁਣ ਅਤੇ ਸਾਡੇ ਪਿੰਡ 'ਚ ਜੋ ਹਾਲ ਮੈਂ ਦੇਖਿਆ ਉਹਨਾਂ ਕੋਲ ਅੱਗੇ ਸਾਡੇ ਕੋਲ ਅੱਗੇ ਨੱਸ ਫਿਰ ਲੋਕ ਨੱਸ ਆਏ ਠੀਕ ਹੈ ਠੀਕ ਆ ਜਿਹੜੇ ਉੱਧਰ ਰਹਿ ਗਏ ਨਾ ਮੁਸਲਮਾਨ ਅੱਛਾ ਉਹ ਉਹਨਾਂ ਬੜੇ ਕਦਰ ਅੱਛਾ ਅਤੇ ਤੁਸੀਂ ਫਿਰ ਮੈਂ ਤੁਹਾ ਤੁਸੀਂ ਉਂਝ ਬਚ ਪਚਾ ਫਿਰ ਹੋ ਗਿਆ ਨਾ ਹਾਂਜੀ ਸਾਡੇ ਤਾਂ ਬਾਰਡਰ ਦੇ ਹਾਂ ਸਾਡੇ ਇੱਧਰੋਂ ਆ ਕੇ ਬੰਦੇ ਗਏ ਆ ਤਿੰਨ ਚਾਰ ਮਾਰੇ ਹਨ ਅੱਛਾ ਜੀ ਡੇਗ 'ਚ ਮਾਰਿਆ ਰਸਾਲੇ ਅੱਛਾ ਜੀ ਹਾਂ ਮੇਰੇ ਸਾਹਮਣੇ ਮਾਰਿਆ ਠੀਕ ਹੈ ਮੈਂ ਵੀ ਸਾਹਮਣੇ ਠੀਕ ਹੈ ਅਤੇ ਤੁਸੀਂ ਫਿਰ ਉੱਧਰੋਂ ਸਿੱਧੇ ਮਸਲਾਂ ਇੱਥੇ ਆ ਗਏ ਪੈਦੇ ਸੁਦਵਾਲਾ ਜਾਂ ਮੁਖਤਲਫ ਪਿੰਡਾਂ 'ਚੋਂ ਗਏ ਉੱਥੋਂ ਫਿਰ ਅਸੀਂ ਮੇਰੇ ਬਾਲ ਸਾਹਿਬ ਮੇਰੇ ਨਾਨਕੇ ਹਨ ਇੱਥੇ ਅਸੀਂ ਬੈਠੇ ਤਾਰਾਪੁਰ ਤਾਰਾਪੁਰ ਠੀਕ ਹੈ ਸਾਰੇ ਗਏ ਠੀਕ ਹੈ ਠੀਕ ਉਸ ਪਿੰਡ 'ਚ ਜੋ ਹਾਲ ਹੈ ਠੀਕ ਹੈ ਠੀਕ ਉਹ ਹਿੰਦੂ ਦਾ ਆਇਆ ਜਹਾ ਅੱਛਾ ਉਹ ਜਥੇ ਆਉਂਦੇ ਹਨ ਅਤੇ ਟਕੂਏ ਕੁਹਾੜੀਆਂ ਹੁੰਦੀਆਂ ਠੀਕ ਹੈ ਠੀਕ ਉਹ ਜਥਾ ਆਏ ਅਤੇ ਅਸੀਂ ਆ ਗਏ ਰਾਤ ਨੂੰ ਆਉਣ ਅਸੀਂ ਜਿਹੜੇ ਬੱਚੇ ਅਤੇ ਬੁੱਢੀਆਂ ਠੀਕ ਹੈ ਉਹ ਜਥਾ ਪੋਈ ਤੱਕ ਆਇਆ ਅੱਛਾ ਉੱਥੋਂ ਉਹ ਸਾਈ ਦੱਸਣਾ ਨਾ ਉਹਦਾ ਗਿਆ ਲੈ ਗਿਆ ਤਾਇਆ ਅੱਛਾ ਆਕੀ ਉਹਨੂੰ ਲੈ ਕੇ ਫੜੀ ਠੀਕ ਹੈ ਠੀਕ ਉਹ ਹਿੰਦੂ ਜਥਾ ਠੀਕ ਹੈ ਉਹਨੂੰ ਫਿਰ ਰਾਮਗੜ੍ਹ ਜਾ ਕੇ ਦਿੱਤਾ ਪੋਸ ਉਹਨੂੰ ਛੱਡ ਅੱਛਾ ਛੱਡੀ ਉਹਨੂੰ ਮਾਰ ਉਹਦੀ ਬਾਕੀ ਹੈ ਸੀ ਠੀਕ ਹੈ ਠੀਕ ਉਹ ਥਾਂ ਦਾ ਉਹਨੂੰ ਛੱਡ ਲਿਆ ਠੀਕ ਹੈ ਠੀਕ ਇੱਕ ਬੰਦਾ ਹੋਰ ਖੜਿਆ ਸੀ ਅਤੇ ਉਹ ਨਹੀਂ ਛੱਡਿਆ ਉਹ ਮਾਰ ਠੀਕ ਹੈ ਠੀਕ ਅੱਛਾ ਅਤੇ ਅਸੀਂ ਇੱਥੋਂ ਬੜਾ ਸੀ ਉਹ ਵਾਪਸ ਤਾਰਾਪੁਰ ਵੀ ਇੱਥੇ ਬਾਰਡਰ ਦੇ ਆ ਠੀਕ ਬੰਦੋਬਸਤ ਕੋਈ ਨਹੀਂ ਇੱਥੇ ਪੈਂਦੇ ਜਥੇ ਹਿੰਦੂਆਂ ਦੇ ਠੀਕ ਹੈ ਅਤੇ ਸਾਡੇ ਕੋਲ ਕੋਈ ਹਥਿਆਰ ਵੀ ਨਹੀਂ ਠੀਕ ਹੈ ਸਾਡੇ ਨਾਨਕੇ ਨਹਿਨਾਲ ਹਨ ਉੱਥੇ ਚਾਹੀਏ ਉੱਥੇ ਰੇਂਜ ਰਿਹਾ ਸੀ ਠੀਕ ਹੈ ਠੀਕ ਪੰਜ ਬੰਦੇ ਠੀਕ ਰੇਂਜ ਦੇ ਪੰਜ ਛੇ ਬੰਦੇ ਹਨ ਉੱਥੇ ਠੀਕ ਪਠਾਨ ਉੱਥੇ ਚਲ ਗਏ ਠੀਕ ਉੱਤੋਂ ਬਾਅਦ ਤੁਰੇ ਉੱਥੇ ਮੇਰੇ ਵਾਲਦ ਸਾਹਿਬ ਆ ਗਏ ਅੱਛਾ ਜੀ ਜੰਮੂ ਉੱਤੋਂ ਫਿਰ ਅਸੀਂ ਆ ਗਿਆ ਪਿੰਡੀ ਮਨਾਸਾ ਦਾ ਉਹ ਕਿੰਗੜਾ ਦੇ ਨਾਲ ਪਿੰਡ ਅੱਛਾ ਹਿੰਦੂ ਮਨਾਸਾ ਦਾ ਪਿੰਡ ਸੀ ਠੀਕ ਉੱਥੇ ਅੱਗੇ ਸਾਡੇ ਪਿਛਲੇ ਪਿੰਡ ਦੇ ਬੰਦੇ ਦੋ ਤਰ੍ਹਾਂ ਘਰ ਆ ਠੀਕ ਹੈ ਹੋਰ ਵੀ ਕੋਈ ਰਿਆਸ ਹੀ ਹਨ ਠੀਕ ਹੈ ਠੀਕ ਉੱਥੇ ਚਲੇ ਗਏ ਠੀਕ ਹਾਂ ਤੇ ਉੱਥੋਂ ਫਿਰ ਅਸੀਂ ਕਿੰਗੜੀ ਮੈਂ ਪ੍ਰਾਇਮਰੀ ਪੜ੍ਹਿਆ ਅੱਛਾ ਜਿਵੇਂ ਉੱਥੋਂ ਜ਼ਮੀਨ ਸਾਡੀ ਉਹ ਲਾਟ ਮਿਲਣੀ ਆ ਕਿਰਾਏ ਪਿਆ ਰਿਆਸਤ ਹੋ ਜਾਣਾ ਠੀਕ ਉਹ ਜ਼ਮੀਨ ਮੇਹੂ ਆ ਗਈ ਉਹਨਾਂ ਲਾਟ ਕਰਾ ਦੀ ਠੀਕ ਹੈ ਠੀਕ ਉਸ ਪਿੰਡ ਮੇਹੂ ਦੀ ਲਾਟ ਮਿੰਟ ਦੇ ਠੀਕ ਹੈ ਅਸੀਂ ਫਿਰ ਲਾਟ ਮਿੰਟ ਸਾਡੀ ਹੱਥ ਹੋ ਗਈ ਠੀਕ ਅਸੀਂ ਫਿਰ ਇੱਧਰ ਆ ਗਏ ਠੀਕ ਹੈ ਅੱਛਾ ਤੁਸੀਂ ਸਾਨੂੰ ਇਹ ਦੱਸੋ ਕਿ ਉਹ ਜਿਹੜਾ ਪਿੰਡ ਸੀ ਤੁਹਾਡਾ ਉੱਥੇ ਮਸਲਾਂ ਹਿੰਦੂ ਵੀ ਰਹਿੰਦੇ ਰਹੇ ਹਨ ਨਹੀਂ ਹਿੰਦੂ ਮਾਸ਼ੇ ਦੇ ਚਮਿਆਰ ਛੋਟੀਆਂ ਗੁਆਵਾਂ ਅਤੇ ਉਹਨਾਂ ਨਾਲ ਉਹਨਾਂ ਨਾਲ ਅਤੇ ਤੁਹਾਡਾ ਮਸਲਾਂ ਕੈਸਾ ਵਰਤਾਓ ਵਰਤਾਓ ਸਾਡੇ ਨਾਲ ਆ ਗਏ ਦੇ ਚਮਿਆਰ ਨੇ ਟੁੱਟ ਗਏ ਅਤੇ ਕੋਈ ਜਿਹੜੇ ਕੱਢ ਰਹੇ ਹਨ ਕਾਫਰ ਉਹ ਟੁੱਟ ਗਏ ਪਰਾਂ ਨੂੰ ਅੱਛਾ ਅਤੇ ਕੋਈ ਸਾਡੇ ਇੱਧਰ ਮਾਲ ਬੈਠੇ ਦੇ ਕਿਹੜੇ ਭਲਾ ਰਿਆਜ ਆ ਉਹਦਾ ਪਿਓ ਸਾਡਾ ਸੇਪੀ ਹੁੰਦਾ ਅੱਛਾ ਅੱਛਾ ਰਿਆਜ ਰਿਆਜ ਦਾ ਪਿਓ ਸਾਡਾ ਸੇਪੀ ਅੱਛਾ ਰਿਆਜ ਦਾ ਪਿਓ ਅੱਧ ਇੱਕ ਵੱਡਾ ਭਰਾ ਉਹਦਾ ਉੱਥੇ ਬੈਠਾ ਸੀ ਟਿੱਬੇ ਅੱਛਾ ਉਹ ਇਕਬਾਲ ਆ ਮੁੰਡੇ ਕਿਹੜਾ ਰਸ਼ੀਦ ਠੀਕ ਹੈ ਠੀਕ ਇਹ ਕੋਈ ਸਾਡੇ ਨਾਲ ਆ ਗਏ ਹਨ ਠੀਕ ਹੈ ਠੀਕ ਹੈ ਹਾਂ ਅਤੇ ਮਸਲਾਂ ਉਂਝ ਵਰਤਾਓ ਵਰਤੂ ਖੁਸ਼ੀ ਗਮੀ ਤਾਂ ਮੁੰਡਾ ਅੱਛਾ ਹੀ ਮੁੰਡਾ ਕੀ ਕਰੂ ਕੰਮ ਕੰਮ ਹੀ ਕਰਦੇ ਰਹੇ ਤੁਹਾਡਾ ਉਹ ਜਿਹੜਾ ਕੰਮ ਸਾਡਾ ਕਰਦੇ ਹਨ ਉਹਨਾਂ ਦਾ ਇਹ ਮਤਲਬ ਵੀ ਉਹ ਉੱਧਰ ਨਹੀਂ ਨਾ ਗਏ ਤਾਂ ਠੀਕ ਹੈ ਭਾਈ ਨਾਲ ਚੌੜੀਆਂ ਨਾਲ ਕਮਾਉਂਦੇ ਖਾਂਦੇ ਅਸੀਂ ਉੱਧਰ ਕੀ ਕਰਾਂਗੇ ਬਿਲਕੁਲ ਬਿਲਕੁਲ ਠੀਕ ਹੈ ਉੱਧਰ ਤਾਂ ਅੱਗੇ ਉਹ ਹੋਗੇ ਲੋਕ ਦੂਸਰੇ ਠੀਕ ਹੈ ਠੀਕ ਹੈ ਗੋਮਾ ਠੀਕ ਹੈ ਠੀਕ ਉਹ ਭਾਈ ਸਾਡੇ ਬਾਅਦ ਇੱਥੇ ਟਿੱਬੇ ਅਸੀਂ ਤਾਰਾਪੁਰ ਆਇਆ ਤਾਂ ਫਿਰ ਉਹਨਾਂ ਨੂੰ ਆਖਿਆ ਅਸੀਂ ਚੌਰੀ ਕੀ ਕਰੀਏ ਠੀਕ ਹੈ ਠੀਕ ਜਦੋਂ ਇੱਥੇ ਆਦੇ ਇੱਥੋਂ ਲੈ ਗਿਆ ਅਸੀਂ ਚੌਰੀ ਹਨ ਬਰੂ ਭਾਈ ਠੀਕ ਹੈ ਠੀਕ
मेरे तुर गए ना ठीक है ਤੇ ਸਾਡੇ ਕੰਮ ਕਰੇ ਉਹ ਫਿਰ ਉੱਥੇ ਚਲੇ ਗਏ ਹਾਂ ਠੀਕ ਹੈ ਠੀਕ ਹੁਣ ਉੱਥੇ ਬੜੇ ਘਰ ਨੇ ਠੀਕ ਹੈ ਠੀਕ ਇਹ ਇੱਕ ਦੋ ਘਰ ਉੱਠ ਗਿਆ ਡਿੱਬੇ ਦੇ ਆ ਦੋਏ ਭਰਾ ਆ ਗਏ ਇਹਨਾਂ ਨਾਲ ਵਕੀਲਾ ਤੇ ਰਸੀਲਾ ਠੀਕ ਹੈ ਤੇ ਜਿਹੜਾ ਰਸੀਲਾ ਡਿੱਬੇ ਉਹਦੇ ਨਾਂ ਤੇ ਰੱਖ ਲਿਆ ਚਲਾਕ ਤੇ ਇਹਦਾ ਨਾਂ ਜਲਾਲ ਸੀ ਠੀਕ ਹੈ ਠੀਕ ਜਦਰਮਾਨ ਹੈ ਠੀਕ ਹੈ ਠੀਕ ਅੱਛਾ ਜੀ ਸਰ ਜਰੂਰ ਦੱਸੋ ਕੋਈ ਹੋਰ ਕੋਈ ਯਾਦਗਾਰ ਗੱਲ ਅਸੀਂ ਜਦੋਂ ਆਇਆ ਨਾ ਉੱਥੋਂ ਮਾਸਟਰ ਸਾਹਿਬ ਚਯੋਹ ਤੇ ਤਾਰਾਪੁਰ ਆਏ ਠੀਕ ਹੈ ਠੀਕ ਉੱਥੇ ਆਇਆ ਤੇ ਇੱਧਰ ਦੇ ਨਵੇਂ ਸ਼ਹਿਰ ਵਾਲ ਦਾ ਇੱਕ ਬੱਚਾ ਸਾਡੇ ਕੋਲ ਆ ਗਿਆ ਅੱਛਾ ਜੀ ਸਾਡੇ ਆ ਹੁੰਦਾ ਸੀ ਉਹ ਅੱਛਾ ਜੀ ਕੋਈ 10 ਸਾਲ ਦਾ ਠੀਕ ਹੈ ਠੀਕ ਉਹਦਾ ਨਾਮ ਬਸ਼ੀਰ ਸੀ ਠੀਕ ਹੈ ਗੁੱਜੇ ਬਰਾਰੀ ਦਾ ਸੀ ਉਹ ਸਾਹਿਬ ਦਾ ਮਾਂ ਪਿਓ ਕਦਰ ਕਰ ਛੱਡਦਾ ਸੀ ਠੀਕ ਹੈ ਉਹ ਕਿਤੇ ਦਾਲ ਆ ਕੇ ਚੋਰੀ ਕਿਤੇ ਨਾਠਾ ਦੇ ਠੀਕ ਹੈ ਠੀਕ ਉਹ ਬਚ ਗਿਆ ਉਹ ਆ ਗਿਆ ਠੀਕ ਹੈ ਠੀਕ ਉਹ ਰਿਹਾ ਕੋਈ 10 ਦਿਨ ਅੱਛਾ ਜੀ ਉਹਦੇ ਬਾਅਦ ਇੱਕ ਉਹਦਾ ਭਰਾ ਆਇਆ ਅੱਛਾ ਜੀ ਉਹਦਾ ਅੱਛਾ ਚਲੋ ਸੁਣਾ ਉਹਦਾ ਭਰਾ ਆਇਆ ਉਹਦੇ ਨਾਲ ਛੋਟਾ ਅੱਛਾ ਜੀ ਉਹਦਾ ਨਾਂ ਨੂਰ ਸੀ ਠੀਕ ਹੈ ਠੀਕ ਉਹਦਾ ਨਾਂ ਨੂਰ ਸੀ ਵੱਡੇ ਨਾਲ ਬਸ਼ੀਰ ਉਹਨਾਂ ਨੂੰ ਅੱਛਾ ਜੀ ਉਹ ਆ ਗਿਆ ਸਾਡੇ ਕੋਲ ਪਤਾ ਨਹੀਂ ਕਿੱਥੋਂ ਪੁੱਛਦਾ ਪਛਾਂਦਾ ਆ ਗਿਆ ਅੱਛਾ ਕਿ ਮੇਰਾ ਭਰਾ ਉੱਥੇ ਆ ਅੱਛਾ ਜੀ ਉੱਥੇ ਆਇਆ ਤਾਂ ਉਹਦੀ ਧੌਣ ਅਸਾਂ ਦੇਖੀ ਪਿੱਛੋਂ ਉਦੋਂ ਠੀਕ ਹੋ ਗਈ ਡਾਕਟਰਾਂ ਨੇ ਅੱਛਾ ਜੀ ਟਾਕੇ ਲਾ ਦਿੱਤੇ ਸਿਆਲਕੋਟ ਠੀਕ ਹੈ ਠੀਕ ਹੈ ਉਹ ਉਹਦੀ ਧੌਣ ਅੱਧੀ ਕੱਟ ਦਿੱਤੀ ਸੀ ਅੱਛਾ ਜੀ ਉਹਨੂੰ ਆ ਪੁੱਛਣਾ ਕਿ ਮੇਰਾ ਮਾਂ ਪਿਓ ਸਾਰਾ ਪਿੰਡ ਅੱਛਾ ਸਾਡਾ ਇਕੱਠਾ ਕਰਕੇ ਇਹਨੂੰ ਉਹਨੇ ਖੜਿਆ ਕੀਤਾ ਅੱਛਾ ਜੀ ਸ਼ਾਮ ਵੇਲੇ ਠੀਕ ਹੈ ਠੀਕ ਤੇ ਸਾਰੇ ਉੱਧਰੋਂ ਕੋਈ ਖਲੋਤੇ ਕੋਈ ਉੱਧਰੋਂ ਤਾਂ ਇਕੱਠੇ ਕਰਦਾ ਕਿ ਧੌਣਾ ਨੀਵੀਆਂ ਕਰੋ ਅੱਛਾ ਜੀ ਜਿਹਦੇ ਮੈਂ ਨਾਲ ਹਾਂ ਉਹ ਮੁੰਡਾ ਨੂਰਾਂ ਦਾ ਮੈਂ ਨਾਲ ਹਾਂ ਠੀਕ ਹੈ ਉਹਨਾਂ ਛੋਟੇ ਬੱਚਿਆਂ ਨੂੰ ਇੱਕ ਟੱਪ ਮਾਰਦੇ ਹਾਂ ਤੇ ਵੱਡਿਆਂ ਨੂੰ ਦੋ ਅੱਛਾ ਜੀ ਤੇ ਮੇਰਾ ਮਾਂ ਪਿਓ ਵੀ ਕਦਰ ਕਰ ਲਿਆ ਤੇ ਮੈਨੂੰ ਵੀ ਟੱਪ ਇੱਕ ਮਾਰਿਆ ਤੇ ਡੇ ਪਿਆ ਮੈਂ ਗਾਂਢ ਅੱਛਾ ਜੀ ਗਾਂਢ ਡੇ ਥੋੜੀ ਭਰ ਠੀਕ ਹੈ ਠੀਕ ਤੇ ਜਦੋਂ ਅੱਧੀ ਰਾਤ ਹੋਈ ਨਾ ਅੱਛਾ ਉਹ ਤੇ ਮਰ ਗਏ ਅੱਛਾ ਉਹ ਫਿਰ ਮੈਨੂੰ ਵੀ ਨਹੀਂ ਪਤਾ ਮੈਂ ਵੀ ਬੇਹੋਸ਼ ਹਾਂ ਅੱਛਾ ਜਦੋਂ ਮੇਰੀ ਧੌਣ ਫਿਰ ਮੈਂ ਅੱਗੋਂ ਹਲਕ ਨਹੀਂ ਕੱਢੀ ਅੱਛਾ ਜੀ ਜਦੋਂ ਮੈਨੂੰ ਠੰਡਾ ਹੋਇਆ ਨਾ ਅੱਧੀ ਰਾਤ ਨਾਲ ਅੱਛਾ ਤੇ ਮੈਨੂੰ ਕੋਈ ਸਾਹ ਮੇਰਾ ਨਿਕਲਿਆ ਅੱਛਾ ਜੀ ਮੈਂ ਸਮਝ ਗਿਆ ਸਰਦੀਆਂ ਦਾ ਮੌਸਮ ਸਰਦੀਆਂ ਮੌਸਮ ਠੀਕ ਹੈ ਠੀਕ ਹੈਂ ਯਾਨੀ ਨਵੰਬਰ ਮਹੀਨਾ ਹੀ ਠੀਕ ਹੈ ਹੈਂ ਕਿ ਮੈਂ ਉੱਥੇ ਮੈਂ ਜੇ ਉੱਠਣ ਲੱਗਾ ਮੈਂ ਤਾਂ ਠੀਕ ਹਾਂ ਮੈਂ ਲੰਮਾ ਪਿਆ ਦਾ ਅੱਛਾ ਜੇ ਮੈਂ ਉੱਠਣ ਲੱਗਾ ਧੌਣ ਮੇਰੇ ਕੋਲ ਥੱਲੇ ਡੇ ਪਈ ਅੱਛਾ ਤਾਂ ਗਾਂ ਨੂੰ ਡੇ ਪਈ ਧੌਣ ਗਾਂ ਨੂੰ ਡੇ ਪਈ ਠੀਕ ਹੈ ਮੈਂ ਉਹ ਤੁੰਜ ਨਾਲ ਜੁੜੀ ਦੀ ਉਹਨੇ ਤੇ ਗਾਂ ਲੰਮ ਗਈ ਅੱਗੋਂ ਜੁੜੀ ਦੀ ਪਿੱਛੋਂ ਕੱਢੀ ਗਈ ਦੀ ਠੀਕ ਹੈ ਠੀਕ ਹੈ ਮੈਂ ਆਖਿਆ ਉਹ ਮੈਂ ਤੇ ਮੈਨੂੰ ਤੇ ਕਦੇ ਕਰ ਛੱਡਿਆ ਅੱਛਾ ਮੈਂ ਕੋਈ ਚਾਦਰੀ ਮੈਂ ਚਾਦਰ ਬੰਨੀ ਆਪਣੇ ਅੱਛਾ ਸਿਰ ਨੂੰ ਠੀਕ ਹੈ ਆਪਣੇ ਕਛਾਂ ਥੱਲੇ ਪਿੱਛੋਂ ਨੂੰ ਕੱਢ ਕੇ ਧੌਣ ਸਿੱਧੀ ਕਰ ਠੀਕ ਹੈ ਠੀਕ ਕਰ ਗਿਆ ਤੇ ਮੈਂ ਟੁਰ ਪਿਆ ਅੱਛਾ ਭਾਈ ਪਾਕਿਸਤਾਨ ਦੱਸਿਆ ਭਾਈ ਉੱਥੋਂ ਸਾਡੇ ਦੱਖਣ ਵਾਲੇ ਪਾਸੇ ਆ ਅੱਛਾ ਜੀ ਮੈਂ ਦੱਖਣ ਟੁਰ ਪਿਆ ਅੱਛਾ ਫਿਰ ਰਾਤ ਨੂੰ ਠੀਕ ਹੈ ਡਰਦਾ ਕੇ ਤੁਰ ਪਿਆ ਠੀਕ ਹੈ ਤੇ ਜਦੋਂ ਦਿਨ ਚੜ ਗਿਆ ਤਾਂ ਅੱਗੇ ਕਮਾਦ ਨੂੰ ਦੇਖ ਲਓ ਤੂੰ ਠੀਕ ਹੈ ਠੀਕ ਮੈਂ ਕਮਾਦ 'ਚ ਵੜ ਗਿਆ ਠੀਕ ਹੈ ਠੀਕ ਜਦੋਂ ਰਾਤ ਪੈਣੀ ਤਾਂ ਫਿਰ ਮੈਂ ਟੁਰ ਪੈਣਾ ਠੀਕ ਹੈ ਠੀਕ ਮੈਂ ਤਾਂ ਦੂਸਰੇ ਦਿਨ ਤੀਸਰੇ ਠੀਕ ਹੈ ਠੀਕ ਉੱਥੇ ਪੁੱਜ ਗਿਆ ਲਾਗੇ ਸਿਆਹਕੋਟ ਅੱਛਾ ਜੀ ਉੱਥੋਂ ਮੈਂ ਬਾਰਡਰ ਟੱਪਿਆ ਅੱਛਾ ਜੀ ਤੇ ਅੱਗੇ ਮੁਸਲਮਾਨ ਆ ਗਏ ਨਾ ਅੱਛਾ ਜੀ ਉਹਨਾਂ ਮੈਨੂੰ ਦੇਖਿਆ ਤੇ ਉਹ ਫਿਰ ਲੈ ਗਏ ਡਾਕਟਰ ਕੋਲ ਅੱਛਾ ਜੀ ਉੱਥੇ ਡਾਕਟਰ ਨੇ ਮੇਰੇ ਟਾਂਕੇ ਲਾ ਦੇ ਮੇਰਾ ਇਲਾਜ ਕੀਤਾ ਅੱਛਾ ਜੀ ਉੱਥੋਂ ਮੈਨੂੰ ਪਤਾ ਲੱਗਾ ਮੇਰਾ ਭਾਈ ਇੱਧਰ ਹੈ ਠੀਕ ਹੈ ਤਾਰਾਪੁਰ ਟਿੱਬਿਆ ਤੇ ਮੈਂ ਇੱਥੇ ਆ ਗਿਆ ਠੀਕ ਹੈ ਠੀਕ ਹੈ ਇਹਦਾ ਹਾਲਾਤ ਹੋਏ ਨੂੰ ਠੀਕ ਹੈ ਠੀਕ ਹੈ ਜੀ ਬੜੀ ਦਿਲਚਸਪ ਕਹਾਣੀ ਹੈ ਬੜੀ ਦਿਲਚਸਪ ਅੱਛਾ ਜੀ ਬਹੁਤ ਬਹੁਤ ਮਿਹਰਬਾਨੀ ਜੀ ਸਾਡੀ ਮਲੂਮਾ 'ਚ ਇਜ਼ਾਫਾ ਕੀਤਾ ਅੱਲਾਹ ਤਾਲਾ ਤੁਹਾਨੂੰ ਸਿਹਤ ਦੇ ਤੰਦਰੁਸਤੀ ਦੇ ਅੱਲਾਹ ਮਾਨ ਦੋਸਤੋ ਅਗਰ ਵੀਡੀਓ ਅੱਛੀ ਲੱਗੇ ਤਾਂ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਲਾਜ਼ਮੀ ਕਰਨਾ ਅਤੇ ਕਮੈਂਟਸ ਆਪਣੇ ਖਿਆਲਾਂ ਦਾ ਇਜ਼ਹਾਰ ਜ਼ਰੂਰ ਕਰਨਾ ਇਹਦੇ ਨਾਲ ਹੀ ਜਾਇਜ਼ ਦਿਓ ਅੱਛਾ ਖੁਦਾ ਹਾਫਿਜ਼ ਰੱਬ ਦਾ ਅੱਲਾਹ